अस्सलाम वालेकुम, मैं हूं जमीर हमजा सिद्धू। टाइम तकरीबन 12:05 होए ने सुबह का जान दिया मैं शहर काम ही कोई समान समूह लेना ही तो बाकी जो है ना 12 बज गए सुबह का निकले फिर जल्दी निकले क्योंकि सूरज जो है ना बड़ा तेज चढ़ गया। कितने गया ओ फुल सिर के उत्ते आ गया एक हिसाब का जाना ही शहर तो जा मैनू की ना पिया इदा कि हो रहा मैं अगे लेट हो गया तू अगू होर लेट हो जा जाना क्या हूँ अच्छा हूँ जी जाना है आइयो जाना तो बाई जा फिर मगर टीटी बाबा टीटी बाबा टीटी बाबा टीटी बाबा साइड प्लीज। टाइमिंग चैन दी आवाज करन लग गई है मोटरसाइकिल चाइना दी है ना। अच्छा ਉਹ ਕਿਥੋਂ ਪਾਕਿਸਤਾਨ ਦੀ ਕਿਹੜਾ ਉਹ ਵੇਚਾਂ ਤਾਂ ਹੀ ਤਿੰਨ ਆ ਜਾਂਦੇ ਨੇ। ਹਾਂਜੀ ਗੱਲ ਤੇ ਵੇਚ ਕੇ ਲੈਂਦਾ ਕਿ ਹੁਣੇ ਬਾਤ ਪੱਟੇ ਹੋਣੇ ਨੇ ਤੇ ਇਹਦੇ ਚ ਲਿਆਈ ਗੜੀ ਵੇਚ ਕੇ ਆ ਬਾਈਕ ਲੈ ਵੇਚ ਕੇ ਬਾਈਕ ਲੈ ਤੇ ਪੱਠੇ ਤੇ ਆ ਕਰ ਇਹ ਜੇ ਚਲੋ ਤੇ ਕਾਰ ਗੇਮ ਟਾਇਰ ਹੀ ਘੁੰਮਦੇ ਰਹਿਣੇ ਬਸ। ਆਹੋ ਤੇ ਫਿਰ ਆ ਵੀ ਤੇ ਗੱਲ ਲੈਣਾ ਫਿਰ ਤੂੰ ਇਹਦੇ ਚ ਤੇ ਆਪਣੀ ਸ਼ੋਅ ਇੱਕ ਸ਼ਾਨ ਹੈ ਜੱਟ ਦੀ। ਆਹੋ ਇਹ ਜੱਟ ਦੀ ਸ਼ਾਨ ਹੈ ਉਹ ਤਾਂ ਨਾਈਆਂ ਇਹ ਜੱਟ ਦੀ ਮਾਂ ਨੇ ਇਹ ਜੱਟ ਦੀ ਮਾਂ ਨੇ ਸ਼ਾਨ ਕੱਲ ਨਾਈਆਂ ਕੋਲ ਵੀ ਹੈ ਅੱਛਾ ਹੈ ਕਿ ਨਹੀਂ ਇਹ ਦੱਸੀ ਮੇਰੇ ਅਭੀ ਆਵੇ ਨਾਈਆਂ ਕੋਲ ਕਿਤੋਂ ਹੀ ਕਿਉਂ ਆਵੇ ਇਹ ਜੱਟ ਇਹ ਤੋਂ ਬਹੁਤਾ ਨਾਈਆਂ ਕੋਲ ਹੀ ਨਹੀਂ ਆ ਪੱਟੇ ਜਿਹੜੇ ਉਹੀ ਜਾਂਦੇ ਨੇ ਹੁਣ ਇਹ ਜੱਟ ਦੀ ਸ਼ਾਨ ਹੈ। ਚਲਿਏ ਚਲੋ ਬੜੀ ਹੈ ਨੀਕ ਬਹੁਤ ਹੈ ਹਾਂ ਲੈਟਸ ਗੋ ਤੇ ਜਲਦੀ ਚੱਲ ਲੋ ਪਿੰਡੂ ਜਿਹਾ ਨਾ ਅਸੀਂ ਨਿਕਲ ਪਏ ਆ ਅੱਲਾ ਦੇ ਕਰਮ ਫਜ਼ਲ ਨਾਲ। पेट्रोल पवा लो जनाब इधर से ये लभदा है प्यार 235.99 रुपये लीटर पेट्रोल हो गया। तेल बंद कर गड्डी चला मुक्के ते ना सियालकोट ऊड़े चौक पहुंच गए शेख मोला तलाऽ ते पहुंच गया ही सियालकोट। मैं तो इत्थे तू किधर पहुंच गया ਮੈਂ ਤਾਂ ਕਾਲਜ ਚ ਲਾ ਪਰੇ मैं दूरू लभने मैं पता नहीं मुंडा वेख्या वे क्या लगता पिया भाई आ फिर भाई तेन फोटो ने आ जी साढ़े पिंड का जो मुंडा लभ गया सानू इतने शहर आ गए ठीक है जो ध्यान ना भरिया कर बाहर ही फिरिया कर ए सामने कॉलेज जाना है जी इन्हें सब तो पहला तो आ गया बग्गा दाल चावल कोल क्योंकि मैंने भुख जो है ना भुख के ढिड वेखो फुल नाल ला गया सुबह की रोटी नहीं खाधी इस वास्ते मैं आख्या पहला पेट पूजा फिर काम दूजा। हमजा सिद्धू यूट्यूब के चैनल तुहानू कैसा लगे टेस्ट बग्गा दाल चावल का मजेदार है मजे ना आएगा पैसे वापस टाइम जो है ना बाबा ही होगा जल्दी कर ला हथ मूँह जो है धो के ही बह गया आर्डर दे दिता आंदा है तो फिर काम चुकिया क्योंकि भुख जो है ना बड़ी लगी मैं समझ नहीं आती भुख जे करा की कुछ द मोस्ट मशहूर दाल चावल आंडा अचार दाल ते चावल बिस्मिल्लाहिर्रहमानिर्रहीम दाल चावल तुहानू पता मेरी फेवरेट पहला ही यम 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 चल जल्दी कट जल्दी जिंदगी च पहली बारी 520 के दाल चावल खादा 520 के इन्ने तो पता नहीं महीने के चौल खाने ही घरों जिन्हें इतने एक दिन च खा रहे हैं दाल चावल। हेलो इस टाइम जो है ना अही आ गए अपने मॉल ऑफ लंडा शॉपिंग करन पहला शॉपिंग करने तो फिर होर शॉपिंग करने चेक करो जी किनिया सोहनिया शर्टां लगियां इत्थे दिल करदा सारियां शर्टां ला के ते बंदा लाइए जाके आपी बेचे 100 रुपए। लो जी फ्रेंडली एक शर्ट खरीद लईए मुंडे रहा ने अज जो है ना माल ऑफ लंडा चूं कोई माल नहीं पसंद आया इन्ना सारियां दुकानां फिरियां ने मतलब कि तू ऐतकी जो है ना चंगी शर्टां या पजामे पजूमे नहीं मिले तो मैं कुछ नहीं लिया इन्नी एक शर्ट लाइए बस चलिए कोई और माल खरीदना
ਮਾਲਾ ਸਾਲ ਬਚਾਲੇ ਭਈਆ ਅੱਗੇ ਮਾਲਾ ਲੰਡਾ ਬਜ਼ਾ ਲਓ ਹਾਂ ਫਿਰ ਲਿਆ। ਵਾਹ ਜੀ ਵਾਹ, ਇਹ ਚੈੱਕ ਕਰੋ ਜੀ ਕਬੂਤਰ ਤੋਤੇ ਆ ਬੋਲਦੇ ਵੀ ਹੋ ਕਿ ਨਹੀਂ? ਇਹ ਤੇ ਡਰਦੇ ਨੇ ਫੇ। ਮੈਂ ਅੱਜ ਸਪੈਸ਼ਲ ਆਮਜ ਦੇ ਕੰਮ ਵਾਸਤੇ ਆਇਆ ਹਾਂ, ਉਹ ਕੰਮ ਕਰੀਏ। ਆ ਚੈੱਕ ਕਰੋ ਜੀ ਅੰਦਰ ਤੋਤੇ ਫੇਸ ਕਲਰ ਦੇ। ਇੱਥੇ ਢੇਰ ਲੱਗੇ ਪਏ ਨੇ, ਆ ਤੋਤੇ ਚੈੱਕ ਕਰੋ। ਤੁਹਾਨੂੰ ਬਚੂ ਲੱਗ ਜਾਣਾ ਕਿਸੇ ਦਿਨ। ਮੈਂ ਤੋਤਾ ਮੈਂ ਨਾ ਬੋਲੋ ਵੀ ਕੁਛ। ਆ ਵੀ ਚੈੱਕ ਕਰੋ। ਇੱਥੋਂ ਜਾਣਾ ਫਿਰ ਲੈ ਜੇ ਲੱਕੀ ਕਬੂਤਰ। ਨਾਲ ਜਿਹਾ ਨਾ ਇੱਕ ਪਿੰਜਰਾ ਵੀ ਲੈ ਲਿਆ। ਹਾਂ ਦੱਸੋ ਜੀ ਕਿੰਨੇ ਹੋ ਗਏ? ਪੈਸੇ ਲੈ ਕੇ ਆਇਆ ਹਾਂ, ਸਾਰੇ ਪੈਸੇ ਇਹਦੇ 'ਚ ਹੀ ਲੱਗ ਗਏ ਨੇ ਪਿੰਜਰੇ 'ਚ ਤੇ ਕਬੂਤਰ ਮੈਂ ਸਾਰੀ ਹੋਰ ਚੀਜ਼ਾਂ ਕਰਾਂਗਾ, ਪਰ ਜੇ ਨਾ ਚੀਜ਼ਾਂ ਬੜੀ ਮਹਿੰਗੀ ਬੜੀਆਂ ਨੇ, ਬੰਦਾ ਖੜੇ ਕੀ ਦਿਲ ਤੇ ਕਰਦਾ ਸਾਰੀਆਂ ਹੀ ਲਾਈਏ, ਤੇ ਪਰ ਜੇ ਨਾ ਫਿਰ ਜੀ ਪੈਸੇ ਨਹੀਂ ਨਾ ਹੁੰਦੇ ਫਿਰ ਆਂਦਾ ਬੰਦਾ ਇੱਕ ਅੱਧੀ ਵੀ ਲਾਈਓ। ਬਾਕੀ ਹੁਣ ਲੈ ਲਈਏ ਤੇ ਆਮ ਜਾ ਕੇ ਤਾਂ ਦੇਖ ਖੁਸ਼ ਹੋ ਜਾਣਾ ਨੇ। ਚਲੋ ਜੀ ਫਿਰ ਹੁਣ ਚਲੀਏ ਵਾਪਸ। ਠਾ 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 ਖਲੋ ਯਾ ਰਸਤੇ ਸਾਨੂੰ ਲੱਭਾ ਠਾ ਠਾ। ਤੁਹਾਨੂੰ ਪਤਾ ਜਿੱਥੇ ਆਈਏ ਉੱਥੇ ਫਿਰ ਹੁੰਦਾ ਠਾ ਠਾ, ਪੀਣਾ ਜ਼ਰੂਰ ਹੁੰਦਾ। ਇੱਥੇ ਫਿਰ ਖਲੋ ਗਏ ਸੀ ਪੀਣ ਵਾਸਤੇ। ਅਸਲਾਮ ਅਲੈਕੁਮ। ਉੱਡ ਗਏ ਉੱਡਦੇ ਨਹੀਂ, ਇਹ ਬਹੁਤਾ ਹੀ ਵੱਡਾ ਲੱਗਦਾ ਪਿੰਜਰਾ ਹੀ ਲੈ ਲਿਆ, ਚੰਗਾ ਵੱਡਾ ਜੇ ਅੜਦਾ ਪਿਆ। ਨਹੀਂ ਨਹੀਂ ਉਹ ਘਰ ਜਾ ਕੇ ਛੱਡਣੇ ਨੇ, ਛੱਡਾਂਗੇ ਨਾ ਹੁਣ ਇੱਥੋਂ ਤਾਂ ਖੜਨ ਵਾਸਤੇ ਕੁਛ ਨਾ ਕੁਛ ਪਾ ਕੇ ਕੋਈ ਹੋਰ ਪਰਿੰਦੇ ਖੜਾਂਗੇ ਇਹਦੇ ਵਿੱਚ ਪਾਉਣ ਵਾਸਤੇ ਲੈ ਲਾਂਗੇ। ਹੋਰ ਪਿਆਸ ਜੀ ਨਾ ਬੜੀ ਲੱਗਣ ਡਈ ਸੀ ਗਰਮੀ ਦੇ ਨਾਲ, ਪਿਆਸ ਬੁਝਾਉਣ ਵਾਸਤੇ ਸਪੈਸ਼ਲ ਚੀਜ਼ ਠਾ ਠਾ। ਤੁਹਾਡੀ ਅੱਖਾਂ ਦੇ ਸਾਹਮਣੇ ਤਿਆਰ ਕੀਤਾ ਜਾ ਰਿਹਾ ਜੀ ਠਾ ਠਾ। ਕੋਈ ਧੋਖਾ ਨਹੀਂ, ਕੋਈ ਫਰੇਬ ਨਹੀਂ। ਹੁਣ ਤੁਹਾਡੀ ਅੱਖਾਂ ਸਾਹਮਣੇ ਹੋਏਗਾ ਜੀ ਠਾ ਠਾ। ਓਏ ਹੋਏ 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 ਇਸ਼ਕਾਂ। ਇੱਕ ਹੱਥ 'ਚ ਮੋਬਾਈਲ ਹੈ। ਲੈ ਬਈ ਪੀ ਠਾ ਠਾ ਤੇ ਪਰਾਂ ਜਾ ਜਾ। ਮੈਂ ਵੀ ਪੀ ਲਾਂ, ਵਾਹਵਾ ਦਿਨਾਂ ਬਾਅਦ ਹੀ ਅੱਜ ਪੀਣ ਲੱਗੇ ਆ। ਆ ਹਾ ਹਾ ਠਾ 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 ਵਾਹ ਵਾਹ ਵਾਹ। ਮਿਹਰਬਾਨੀ ਜਵਾਨੋ, ਮਜ਼ਾ ਆ ਗਿਆ। ਚੱਲ ਭਾਈ ਕੁਝ ਹੋਰ ਹੈ ਗਾਣਾ ਦੱਸ ਲੈ, ਕੁਝ ਹੋਰ ਗਾਣਾ ਹੁਣ ਜੁੱਤੀਆਂ ਖਾਣ ਵਾਲੀਆਂ ਰਹਿ ਗਈਆਂ। ਮੈਂ ਭਾਈ ਨੇ ਦੋ ਤਿੰਨ ਬੋਤਲਾਂ ਚੁੱਕ ਕੇ ਦੱਸਿਆ ਜੁੱਤੀਆਂ ਭਾਈਆਂ ਦੀਆਂ ਨੂੰ ਹੈ। ਚਲੋ ਜੀ ਹੁਣ ਡਾਇਰੈਕਟ ਕਾਰ ਹੁਣ ਕਿਤੇ ਰੋਕੀ, ਜੋ ਮਰਜ਼ੀ ਹੋਏ ਰੋਕਣਾ ਨਹੀਂ ਕਿਤੇ, ਭਾਵੇਂ ਪੁਲਿਸ ਵੀ ਰੋਕੇ। ਹਾਂ ਪਿੰਡ ਜਿਹਾ ਨਾ ਵਾਪਸ ਪਹੁੰਚ ਗਿਆ। ਓਏ ਆਪਣੀ ਸ਼ਰਟ ਨਹੀਂ ਉਖੜਨੀ ਕਿ ਮੈਨੂੰ ਦੇ ਖੜੀ ਆ। ਜਿੰਨਾ ਕਿਸੇ ਯਾਰ ਚੱਲ ਫਿਰ ਜਾ ਨਿਕਲਦਾ ਉਹ ਦੇ ਹਰ ਫਿਰ ਮੈਨੂੰ ਹੀ ਘਰ ਕੋਲ ਜਾਣਾ ਪਹੁੰਚ ਗਿਆ।
ਗੱਡੀ ਤੇ ਇੱਥੇ ਖਲੋਤੀ ਹੈ ਪਿੰਜਰਾ ਜਿਹੜਾ ਪਹਿਲਾਂ ਛੱਡ ਕੇ ਆਉਂਦੇ ਆ ਫਿਰ ਗੱਡੀ ਲੈਣ ਜਾਂਦੇ ਆ ਉਹ ਲੈ ਕੇ ਆਉਂਦੇ ਆ ਚਾਬੀ ਤੇ ਕੱਢ ਲਈਏ ਅੱਜ ਕੱਲ ਕੋਈ ਪਤਾ ਨਹੀਂ ਚੋਰੀ ਜੀ ਜਿੱਥੋਂ ਮਰਜ਼ੀ ਹੋ ਜਾਂਦੀ ਘਰੋਂ ਲੋਕ ਹੀ ਚੁੱਕ ਕੇ ਲੈ ਜਾਂਦੇ ਆ ਤੇ ਫਿਰ ਬਾਹਰ ਖਿਲਾਰਨ ਡੇ ਹਾਂਜੀ ਇਹ ਵੀ ਕਬੂਤਰ ਲਿਆਂਦੇ ਨੇ ਹਾਂ ਕਿੱਥੋਂ ਬਾਹਰ ਦੇ ਬੁਲਹੂ ਉਹ ਹੋਰ ਕਿੱਥੋਂ ਲਿਆਉਣੇ ਹਨ ਇਹ ਬਾਹਰ ਦੇ ਮੁੰਡੇ ਆ ਜਾ ਜੇ ਇਹਨੂੰ ਵਹਾਣਾ ਕਬੂਤਰ ਵੇ ਹਾਂ ਕਬੂਤਰ ਬਾਤ ਸਹੀ ਕਬੂਤਰ ਨੇ ਹਾਂਜੀ ਚੰਗੇ ਨੇ ਕਿਹੜੇ ਨੇ ਭਲਾ ਲੱਕੇ ਨਹੀਂ ਲੱਗੇ ਨੇ ਲੱਕੇ ਨੇ ਹੋਰ ਕੀ ਲੱਗੇ ਭਰਾ ਕਿਹੜੇ ਨੇ ਹਾਂਜੀ ਇੰਡੀਆ ਦੇ ਇੰਡੀਆ ਲੱਕੇ ਨੇ ਪਤਾ ਨਹੀਂ ਕੀ ਨਾਂ ਦੱਸਿਆ ਸੀ ਉਹਨੇ ਇੰਡੀਆ ਦਾ ਕੋਈ ਸ਼ਹਿਰ ਦਾ ਨਾਂ ਸੀ ਜ਼ਿਹਨ ਚੋਂ ਨਿਕਲ ਗਿਆ ਬਾਕੀਆਂ ਤੋਂ ਜਾਂਦਾ ਸੀ ਇੰਡੀਆ ਦੀ ਇੰਡੀਅਨ ਲੱਗੇ ਨੇ ਆ ਹਾਂ ਸਹੀ ਨੇ ਹਾਂਜੀ ਸਹੀ ਕਬੂਤਰ ਦੀ ਉਂਝ ਬਹੁਤੀ ਸੋਹਣੀ ਜੇ ਕਿਹੜੀ ਵਾਲਾ ਕਬੂਤਰੀ ਇਹ ਕਾਲੀ ਇਹ ਜਿਹਨੇ ਪਰ ਖੋਲੇ ਨੇ ਨਹੀਂ ਇਹ ਇਹ ਲਈ ਹਾਂ ਇਹ ਲੱਗਦੀ ਹੈ ਉਹਨੇ ਆਪਣੇ ਉੱਤੇ ਛਾਂ ਕੀਤੀ ਹੈ ਆ ਹੋਵੇ ਉਜਲ ਆਪਣੇ ਉੱਤੇ ਖੋਲ ਲਈ ਹੋ ਆਮਜ ਕਿੱਥੇ ਆ ਮੁਸਕਾਰ ਹੋਣਾ ਬੂਹਾ ਹੀ ਨਹੀਂ ਖੋਲਣ ਦੇ ਕੋਈ ਆ ਦੁਪਹਿਰਾਂ ਦਾ ਟਾਈਮ ਹੈ ਤੇ ਸੁੱਤੇ ਹੀ ਹੋਣੇ ਨੇ ਮੇਰੇ ਹਿਸਾਬ ਨਾਲ ਸਾਰੇ ਹੀ ਜਾਣੇ ਇੱਥੇ ਇਕੱਠੇ ਹੋ ਗਏ ਨੇ ਵੇਖਣ ਵਾਸਤੇ ਓਏ ਭਾਈਆ ਬੜਾ ਸੋਹਣਾ ਕਬੂਤਰ ਨੇ ਅੱਛਾ ਸੋਹਣੇ ਹੀ ਲਿਆਂਦੇ ਨੇ ਵੇਖ ਲੈ ਨੀ ਆਈਆਂ ਆਇਓ ਫੇਰ ਠੀਕ ਹੈ ਬੂਹਾ ਖੁੱਲ ਗਿਆ ਬੈਠੋ ਕਲਾ ਇੱਧਰ ਨਹੀਂ ਮਾਰ ਲੈਣੇ ਇਹਨੂੰ ਰੱਖਨੇ ਆ ਇੱਥੇ ਗੱਡੀ 'ਚ ਆ ਨਾ ਪਰਦੇ ਵੇਲੀ ਵਾਲੇ ਬੂਹੇ ਨੂੰ ਲੈ ਕੇ ਜਾਣੇ ਆ ਗੱਡੀ 'ਚ ਆ ਨਾ ਲੈਣ ਦੀ ਇੱਧਰ ਨੂੰ ਆਮਸ਼ ਨੂੰ ਵਹਾਣ ਡਿਆ ਖਲੋ ਕਿਉਂਕਿ ਆਮਸ਼ ਉਹ ਤੇ ਕੱਟਾ ਨਵਾਂ ਦਿਆ ਜੇ ਤੇ ਧਿਆਨ ਨਹੀਂ ਹੋਈਏ ਪਿਆਜ ਦਾ ਇੱਧਰ ਟੇੜੀ ਬਾਬਾ ਗੁੱਸਾ ਚੜਿਆ ਬੜੇ ਆਮਿਸ਼ ਹੁੰਦਾ ਤੇ ਆਮਿਸ਼ ਦੇ ਰਿਐਕਸ਼ਨ ਦਾ ਹੁਣ ਚੈੱਕ ਕਰਾਣੇ ਆ ਜੇ ਵੇਖੇਗਾ ਆ ਕੇ ਤੇ ਆਮਿਸ਼ ਨੂੰ ਪਤਾ ਨਹੀਂ ਕੀ ਹੋਇਆ ਵੇਖਿਆ ਵੀ ਨਹੀਂ ਹੋਇਆ ਚੱਲ ਆਮਿਸ਼ ਨੂੰ ਪਤਾ ਨਹੀਂ ਕੀ ਕੀਤਾ ਨੇ ਮੇਰੀਆਂ ਹੁੰਦਿਆਂ ਸੀ ਤਾਂ ਸੁਬਾਹ ਚੰਗਾ ਭਲਾ ਸੀ ਹੁਣ ਤੇ ਵੇਂਦਾ ਵੀ ਨਹੀਂ ਪਿਆ ਚੱਲ ਜਾਂ ਉਹਨੂੰ ਸਮਝ ਨਹੀਂ ਆਉਂਦੀ ਫਿਰ ਰਿਐਕਸ਼ਨ ਕੀ ਕਰਾ ਕੀ ਮਤਲਬ ਕੀ ਕਹੇ ਉਹ ਮੈਂ ਚਲੋ ਕੋਈ ਨਹੀਂ ਫਿਲਹਾਲ ਤੇ ਮੈਂ ਆਰਾਮ ਕਰਨਾ ਆਮਿਸ਼ ਜਣ ਮੱਝਾਂ ਮੁੱਝਾਂ ਬਣ ਕੇ ਆਉਂਦਾ ਤੇ ਫੇਰ ਉਹਨੂੰ ਦਾਂ ਗਿਆ ਬਿੱਲੀ ਦੇ ਕੰਮ ਚੈੱਕ ਕਰੋ ਕਿੰਜ ਉਹਨਾਂ ਦੇ ਥੱਲੇ ਆ ਕੇ ਆਰਾਮ ਨਾਲ ਬੈਠੀ ਹੈ ਖਾਣ ਵਾਸਤੇ ਲਾਈਟ ਜੇ ਨਾ ਤੁਰ ਗਈ ਹੈ ਉੱਠ ਕੇ ਜੇ ਨਾ ਆ ਗਿਆ ਹੁਣ ਅੰਮੀ ਜੀ ਵੇਖੇ ਜੇ ਕਬੂਤਰ ਹਾਲੇ ਨਹੀਂ ਮੈਂ ਵੇਖਿਆ ਆਮੇ ਨਹੀਂ ਭਾਏ ਉਹਨੂੰ ਕੀ ਗਿਆ ਅੱਜ ਪਤਾ ਨਹੀਂ ਉਹ ਪਿੰਜਰਾ ਵੇਖਣ ਗਿਆ ਇਸ ਸੜਕੇ ਅੱਬੂ ਦੇ ਨਾਲ ਆਖੇ ਉਹਨੇ ਵੇਖ ਕੇ ਆ ਉਹਨੇ ਵੇਖਿਆ ਕਿ ਤਿੱਤੀਆਂ ਕਿੰਨੀਆਂ ਲਾਈਆਂ ਮੈਂ ਧੋ ਕੇ ਆਈਆਂ ਨੂੰ ਲਾਈ ਤੇ ਉਹਦੇ ਚ ਡਿਆ ਤੰਦੂਰ ਕਰਨ ਤੁਸੀਂ ਇੱਕ ਥਾਂ ਮਾਰ ਲਿਆ ਤੇ ਇੱਕ ਥਾਂ ਨਹੀਂ ਕਰਨਾ ਫਿਰ ਬਣਾਇਆ ਉਹਨੇ ਕਿ ਨਹੀਂ ਪਿੰਜਰਾ ਆਂਦੇ ਨੇ ਵਿਆਹ ਤੋਰ ਚੱਲੀਏ ਤੇ ਹਰੇ ਹੁਣ ਚਾਚੂ ਜੋੜੀ ਜਿਹਾ ਨਾ ਬੱਕੜੀਆਂ ਲੈ ਕੇ ਆ ਗਏ ਜੀ ਚੈੱਕ ਕਰੋ ਜੀ ਮਾਸ਼ਾਅੱਲਾ ਖੂਬਸੂਰਤ ਸਨਸੈਟ ਹੋ ਗਿਆ ਕਿਉਂਕਿ ਐਸ ਨੂੰ ਕੜੂਆ ਆ ਗਿਆ ਬੱਦਲ ਐਸ ਨੂੰ ਕੜਿਆ ਨਹੀਂ ਐਲ ਨੂੰ ਕੜੂਆ ਚੜ ਗਿਆ ਬੱਦਲ ਉਸ ਨੂੰ ਤੇ ਸੂਰਜ ਜਿਹੜਾ ਨਾ ਬੱਦਲ ਦੇ ਥੱਲੇ ਆ ਗਿਆ ਤੇ ਬਾਅਦ ਚ ਸਨਸੈਟ ਨਹੀਂ ਲੱਭਣਾ ਜਿਵੇਂ ਫੁੱਲ ਥੱਲੇ ਗਿਆ ਜਨਾਬ ਕਿੱਥੇ ਉੱਡੀ ਜਾ ਰਹੇ ਹੋ ਸਾਨੂੰ ਵੀ ਕੋਈ ਲਿਫਟ ਕਰਾ ਦਿਓ ਕਿੱਥੇ ਚੱਲੇ ਹੋ ਹੈਂ ਜਾਣੀ ਤੇ ਮੈਂ ਕਿਹੜਾ ਫਾੜੇ ਖਲੋਤਾ ਚਾਚੂ ਜੀ ਨੇ ਸਾਡੇ ਜੋ ਮਰਜ਼ੀ ਮੈਂ ਪੁੱਛਿਆ ਤੈਨੂੰ ਕੀ ਆਪਣੀ ਮਰਜ਼ੀ ਦੇ ਨਾਲ ਹੀ ਬੋਲਣਾ ਹੁੰਦਾ ਜੋ ਵੀ ਬੋਲਣਾ ਹੁੰਦਾ ਇੰਝ ਨਹੀਂ ਬੋਲਦੇ ਜੋ ਆਪਣਾ ਦਿਲ ਕਰੇਗਾ ਉਹਨਾਂ ਦਾ ਫੇਰ ਹੀ ਬੋਲਣਗੇ ਰਾਤ ਦਾ ਡਿਨਰ ਆ ਗਿਆ ਬਾਈ ਲਓ ਜੀ ਰਾਤ ਦੇ ਡਿਨਰ ਵਿੱਚ ਵੀ ਦਾਲ ਚਾਵਲ ਬਿਸਮਿਲ੍ਲਾਹਿਰ ਰਹਿਮਾਨਿਰ ਰਹੀਮ ਫੇਵਰੇਟ ਚੀਜ਼ ਤੁਹਾਨੂੰ ਪਤਾ ਫਿਰ ਲੱਭ ਹੀ ਜਾਂਦੀ ਹੈ ਆਖਰਕਾਰ ਆਹ ਪਰ ਮੇਰਾ ਬਰਗਰ ਨਹੀਂ ਲੱਭਣ ਦਿਆ ਬਰਗਰ ਨਹੀਂ ਲੱਭਣਾ 50,000 ਹੋਣਗੇ ਤੇ ਵੇਟ ਲੱਭਣਾ ਬਰਗਰ 50,000 ਤੋਂ ਸਬਸਕ੍ਰਾਈਬ ਕਰਾਓ ਤੇ ਬਰਗਰ ਖਾਓ ਮੇਰੇ ਤੋਤੇ ਮਾਜਰ ਤੇ ਆਇਆ 30,000 ਸਬਸਕ੍ਰਾਈਬ ਕਰੋ ਤੇ ਤੋਤੇ ਲਾਵੋ ਮੇਰੀਆਂ ਤਿਤਰੀਆਂ ਮੇਰਾ ਕੁਝ ਵੀ ਨਾ ਸਾਰਿਆਂ ਦੇ ਮੇਰੇ ਪਿੱਛੇ ਪਏ ਨੇ ਮੇਰੇ ਸਬਸਕ੍ਰਾਈਬ ਆਦੇ ਨਹੀਂ ਪਏ ਆਪਣੇ ਆਪਣੇ ਆਰਡਰ ਲਾਈ ਜਾਂਦੇ ਨੇ ਮੇਰਾ ਪਿੰਜਰਾ ਮੇਰਾ ਜੀ ਲੱਖ ਸਬਸਕ੍ਰਾਈਬ ਹੋਏਗਾ ਨਾ ਉਹਦੀ ਸਭ ਕੁਝ ਜਾਣਾ ਜਾਓ ਮੇਰਾ ਪਿੰਜਰਾ ਜਾਓ ਜਾਓ ਛੁੱਟੀ ਕਰੋ ਬਸ ਮੇਰਾ ਬਸ ਮਾਸਟਰ ਕੇਜ ਬਸ ਤੇਰਾ ਮਾਸਟਰ ਕੇਜ ਬਸ ਜਾਓ ਛੁੱਟੀ ਕਰੋ ਕਾਲੇ ਕਾਲੇ ਬੱਦਲ ਹੋਏ ਨੇ ਚੈੱਕ ਕਰੋ ਨੇੜੇ ਹੀ ਨੇੜਾ ਉਂਝ ਤੇ ਰੋਟੀ ਖਾ ਕੇ ਜੇ ਨਾ ਮੈਂ ਨਿਕਲਿਆ ਬਾਹਰ ਨੂੰ ਵੇਖੋ ਫਿਰ ਜੇ ਬਾਰਿਸ਼ ਆਈ
ਤੇ ਇਨਸ਼ਾਅੱਲਾ ਸ਼ੇਅਰ ਕਰਾਂਗਾ ਤੁਹਾਡੇ ਨਾਲ। ਅੱਜ ਘੁੰਮਾ ਤੇ ਗਰਮੀ ਬੜੀ ਲੱਗੀ ਸੀ, ਅੱਲਾ ਕਰੇ ਆ ਹੀ ਜਾਏ, ਬਾਰਿਸ਼ ਆਏਗੀ ਵੀ। ਚਾਚੂ ਜੀ ਹੋੜੀ ਵੀ ਜੇ ਫਰਕ ਤੇ ਹੁਣ ਮੈਨੂੰ ਦੱਸ ਕੇ ਜਾਓ ਕੀ ਹੋਇਆ? ਉਹ ਜਾ ਕੀ ਹੋਇਆ? ਕੀ ਹੈ? ਕਿੱਥੇ ਚੱਲੇ ਆ ਇਸ ਵੇਲੇ? ਮੈਂ ਜਾਣ ਹੀ ਨਾ। ਉਹ ਜਾ ਅੱਜ ਹੀ ਜਾਓ, ਕਿੱਥੇ ਜਾਂਦੇ ਹੋ? ਅੱਜ ਉਹ ਮੁੱਕੇ। ਚਲੋ ਮੈਂ ਦੱਸਣਾ ਬੁਝੀ ਭੈਣ ਤੁਹਾਡੀ ਟੀਂਡੀ ਭਾਵਾਂ ਕਰਾਉਣਾ ਵਾ। ਚਾਚੂ ਜੋੜੀ ਜਿਹਾ ਰੋਟੀ ਛੋਟੀ ਖਾ ਕੇ ਨਿਕਲ ਆਏ ਨੇ ਬਾਹਰ ਨੂੰ। ਮੰਜੀ ਲੈ ਕੇ ਜੀ ਕੋਠੇ ਤੇ ਆ ਗਿਆ, ਕਿਉਂਕਿ ਥੱਲੇ ਤੇ ਪੱਖੇ ਦੇ ਅੱਗੇ ਵੀ ਜਿਵੇਂ ਗਰਮੀ ਬੜੀ ਲੱਗਣ ਡਈ ਸੀ। ਇਸ ਵਾਸਤੇ ਕੋਠੇ ਤੇ ਹੀ ਹਵਾ ਚੱਲਣ ਦੀ। ਬਾਕੀ ਚਲੋ ਜੇ ਬਾਰਿਸ਼ ਆਏਗੀ ਫਿਰ ਉਹਨੂੰ ਮਜ਼ਾ ਆਏਗਾ। ਫਿਲਹਾਲ तो फिर सोने इंशाल्लाह मिलेंगे सुबह नेक्स्ट व्लॉग। जी दा व्लॉग करने थे एंड दो इजाज़त फ़कीराना सदा कर चले, मियाँ खुश रहो हम दुआ कर चले। लाइक कर दो, चैनल सब्सक्राइब कर दो, वीडियो शेयर कर दो। अल्लाह हाफिज़।